भी मैं सोचा चलो शेयर कर दईए आप है ना। चलो व्लॉग ही बनाने तड़के तो मेरे ख्याल घड़ी तो है नहीं मेरे को तो वजे मेरे ख्याल 7:30 8 वजे मेरे ख्याल तो अज लेट उठा सी काम तो जाना नहीं गा। सत श्री अकाल जी सारिਆਂ ਨੂੰ ਤੇ मैं ਤੁਹਾਡਾ ਵੀਰ ਹਰਪਾਲ ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਵਲੌਗਰ YouTube ਚੈਨਲ ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਯਾਰ, ਥੋੜਾ ਜਿਹਾ ਹੌਸਲਾ ਹੋ ਜਾਂਦਾ ਬੰਦੇ ਨੂੰ। ਅੱਜ ਆਪਾਂ ਨੂੰ ਇੱਕ ਛੋਟੀ ਚੀਜ਼ ਮਿਲੀ ਆ ਮੇਰੇ ਬਰਥਡੇ ਗਿਫਟ ਤੇ, ਘਾਹ-ਘੂ ਕੱਟਣ ਵਾਲਾ ਪਿਆ, ਘਾਹ-ਘੂ ਕਰ ਦਿਆਂਗੇ ਨਾਲੇ ਅੱਜ ਕੋਈ ਹੋਰ ਕੰਮ ਕਰ ਲਾਂਗੇ। ਆਸ ਕਰਦਾ ਤੁਸੀਂ ਸਾਰੇ ਠੀਕ ਹੀ ਹੋਵੋਗੇ ਤੇ ਚਲੋ ਫਿਰ ਕਰਦੇ ਆਪਾਂ ਅਨਬੌਕਸ ਆਪਣਾ ਹੀਰੋ 10 ਬਲੈਕ GoPro ਤੇ ਤੁਹਾਨੂੰ ਦੱਸੂਗਾ ਕੀ ਕੀ ਮਿਲਿਆ ਮੈਨੂੰ ਉਹਦੇ 'ਚ ਤੇ ਕਿੰਨਾ ਪ੍ਰਾਈਜ਼ ਆ ਉਹਦਾ। ਇੰਡੀਆ 'ਚ ਮੇਰੇ ਖਿਆਲ ਹੈਗਾ ਅਪਰੋਕਸੀਮੇਟਲੀ 50 ਤੋਂ 55 ਹਜ਼ਾਰ ਦੇ ਨੇੜੇ ਤੇੜਾ। ਤੇ ਮੈਂ ਤੁਹਾਨੂੰ ਫੋਟੋਆਂ ਸ਼ੇਅਰ ਕਰੂੰਗਾ ਉਹਦੀਆਂ ਹੈ ਨਾ, ਕੁਝ ਵੀਡੀਓ ਸ਼ੇਅਰ ਕਰੂੰਗਾ। ਇੱਕ ਤਾਂ ਆਉਂਦਾ GoPro, ਠੀਕ ਹੈ, ਇਕੱਲਾ GoPro ਜੇ ਤੁਸੀਂ ਉਹਦੇ 'ਤੇ ਪੈਸੇ ਲਾਉਣੇ 400 ਖਣੀ 29 ਖਣੀ 450 $500 ਦਾ ਇਹ। ਅਤੇ ਇੱਕ ਸਬਸਕ੍ਰਿਪਸ਼ਨ ਆਉਂਦੀ ਆ ਉਹਦੇ ਨਾਲ ਖਣੀ ਪਤਾ ਨਹੀਂ ਯਾਰ ਕੀ ਹੁੰਦਾ ਉਹ, ਇੰਸ਼ੋਰੈਂਸ ਵਗੈਰਾ ਇੱਦਾਂ ਕਰਕੇ ਉਹ ਤੁਹਾਨੂੰ ਈਅਰਲੀ ਮੇਰੇ ਖਿਆਲ $120 or $200 you have to pay every year ਐਂਡ ਉਹ ਮੈਂ ਖਰੀਦਿਆ ਨਹੀਂ ਆ। ਮੈਂ ਕਿਹਾ ਚਲੋ ਯਾਰ ਇੱਕ ਬੰਡਲ ਆਉਂਦਾ ਇਹਦੇ ਨਾਲ, ਬੰਡਲ ਦੇ ਨਾਲ ਉਹ ਇੱਕ ਜਿਹੜੀ ਸਟਿੱਕ ਦਿੰਦੇ ਆ, ਸਟਿੱਕ ਦੇ ਨਾਲ ਹੋਰ ਡਿਫਰੈਂਟ ਟਾਈਪ ਆਫ ਮਾਊਂਟਸ ਹੁੰਦੇ ਆ, ਠੀਕ ਆ। ਅਤੇ ਚਲੋ ਠੀਕ ਆ, ਦੇਖਦੇ ਹਾਂ ਫਿਰ ਕੀ ਕੀ ਇਹਦੇ 'ਚ ਕਰਦੇ ਹਨ ਪੈਕ, ਮਿਲਦੇ ਬਾਅਦ 'ਚ। ਲਓ ਜਨਾਬ, ਆਪਣਾ ਆ ਚੁੱਕਿਆ ਹੀਰੋ 10 ਬਲੈਕ GoPro ਜਿਵੇਂ ਤੁਸੀਂ ਦੇਖ ਰਹੇ ਹੋ ਇੱਥੇ ਹੈ ਨਾ। ਆਹ ਹੋ ਗਿਆ ਜੀ ਆਪਣਾ 32 GB ਮੈਮਰੀ ਕਾਰਡ ਸੈਨਡਿਸਕ ਦਾ ਅਤੇ ਜਿਹੜਾ ਵੀ ਤੁਸੀਂ GoPro ਖਰੀਦੋਗੇ ਉਹਦੇ ਨਾਲ ਆਹ ਤੁਹਾਨੂੰ ਮਿਲਣਾ ਹੀ ਮਿਲਣਾ ਹੈ ਨਾ। ਅਤੇ ਵਧੀਆ ਚੀਜ਼ ਹੈ ਯਾਰ ਹੈ ਨਾ, ਬੰਦੇ ਨੂੰ ਇਹ ਚੀਜ਼ ਮਿਲ ਜੇ ਤਾਂ ਵਧੀਆ, ਬਾਹਰ ਅੰਦਰ ਜਾਣਾ ਸੌਖਾ ਹੋ ਜਾਂਦਾ ਹੈ ਨਾ। ਚੀਜ਼ ਮੰਨ ਲਓ GoPro ਦਾ ਜਿਹੜਾ ਵੀ ਸਮਾਨ ਇਹਦੇ 'ਚ ਰੱਖਣਾ ਕੀ ਚੀਜ਼ ਆ। ਹਾਂਜੀ ਆਹ ਹੋ ਗਈ USB, ਇਹ ਹੈਗੀ ਆ ਜੀ C ਟਾਈਪ USB ਜਿਹੜੀ ਨਾਲ ਉਹਨਾਂ ਨੇ ਦਿੱਤੀ ਆ ਮੈਨੂੰ, ਠੀਕ ਆ GoPro ਵਾਲੀ। ਇਹ ਰੱਖ ਦਿੰਦੇ ਆਪਾਂ ਪਾਸੇ। ਅਤੇ ਆਹ ਹੈਗਾ ਜੀ ਪਿੰਚ ਮਾਊਂਟ ਆ ਜਿਹੜਾ ਹੈ ਨਾ, ਇਹਨੂੰ ਪਿੰਚ ਕਰਕੇ ਤੁਸੀਂ ਕਿਤੇ ਵੀ ਲਟਕਾ ਸਕਦੇ ਹੋ ਅਤੇ ਇੱਥੇ ਲੱਗ ਜਾਂਦਾ GoPro। ਅਤੇ ਇਹ ਵੀ ਘੈਂਟ ਚੀਜ਼ ਆ ਪੂਰੀ। ਅਤੇ ਇਹ ਰੱਖ ਦਿੰਦੇ ਆਪਾਂ ਪਾਸੇ। ਮੈਂ ਔਡਰ ਕੀਤਾ ਜੀ ਬੰਡਲ, ਠੀਕ ਆ। ਬੰਡਲ ਨੋਰਮਲੀ ਜੇ ਤੁਸੀਂ ਇਕੱਲਾ GoPro ਔਡਰ ਕਰੋਗੇ ਤੁਹਾਨੂੰ ਇਕੱਲਾ GoPro ਹੀ ਮਿਲਣਾ, ਅਤੇ ਜੇ ਤੁਸੀਂ ਐਡੀਸ਼ਨਲ ਔਡਰ ਕਰਨਾ ਉਹਦੇ ਨਾਲ ਤੁਹਾਨੂੰ ਆਹ ਅੱਡ ਸਮਾਨ ਮਿਲਦਾ ਜਿਹੜਾ ਹਾਂਜੀ ਆਹ ਜਿਹੜੇ ਥੰਮ ਸਕਰੂ ਕੀ ਜਾਂਦੇ ਇਹਨਾਂ ਨੂੰ ਹੈ ਨਾ, ਉਹ ਨਾਲ ਮਿਲਿਆ ਆਪਾਂ ਨੂੰ। ਅਤੇ ਆਪਾਂ ਗ੍ਰਿਪ ਹੈਂਡ ਗ੍ਰਿਪ, ਹਾਂਜੀ ਲਓ ਜੀ ਇਹ ਆਪਾਂ ਚਲੋ ਇਹ ਬਾਅਦ 'ਚ ਕਰਾਂਗੇ ਆਪਾਂ। ਇੱਕ ਆਹ ਚੀਜ਼ ਮਿਲਿਆ ਆਪਾਂ ਨੂੰ ਇਹਦੇ ਨਾਲ ਹੈ ਨਾ, ਅਤੇ ਆਹ ਵੀ ਅੱਡ ਰੱਖੀ ਆਪਾਂ। ਅਤੇ ਅੱਗੇ ਹੈਗੀ ਸੀ ਬੈਟਰੀ, ਅਤੇ ਬੈਟਰੀ ਮਿਲੀ ਆਪਾਂ ਨੂੰ। ਇਹ ਮੇਰੇ ਖਿਆਲ ਮੈਂ ਕੁਛ ਕੁ ਵੀਡੀਓ ਵੇਖੀਆਂ ਸੀਗੀਆਂ, ਉਹਦੇ 'ਚ ਕਹਿੰਦੇ ਸੀ GoPro ਜਿਹੜਾ 10 ਬਲੈਕ ਅਤੇ 9 ਹੀਰੋ ਬਲੈਕ ਆ ਉਹਨਾਂ ਦੀ ਬੈਟਰੀ ਸੇਮ ਹੀ ਆ। ਤੁਸੀਂ ਜੇ ਤੁਹਾਡੇ ਕੋਲ ਪੁਰਾਣਾ 9 ਹੀਰੋ ਹੈਗਾ ਅਤੇ ਉਹ ਤੁਸੀਂ ਬੈਟਰੀ ਯੂਜ਼ ਕਰ ਸਕਦੇ ਇਹਦੇ ਨਾਲ। ਅਤੇ ਆਹ ਦੇਖ ਸਕਦੇ ਹੋ ਤੁਸੀਂ ਕੀ ਰੇਟਿੰਗ ਹੈ ਇਹਦੀ ਬੈਟਰੀ ਦੀ। ਅਤੇ ਆਹ ਐਡੀਸ਼ਨਲ ਬੈਟਰੀ ਮੈਂ ਤੁਹਾਨੂੰ ਕਿਹਾ ਸੀ ਦੋ ਤੁਸੀਂ ਇਕੱਲਾ ਜਿਹੜਾ GoPro ਵੀ ਔਡਰ ਕਰ ਸਕਦੇ ਹੋ। ਜੇ ਤੁਸੀਂ ਬੰਡਲ ਔਡਰ ਕਰੋਗੇ ਉਹਦੇ ਨਾਲ ਤੁਹਾਨੂੰ ਐਡੀਸ਼ਨਲ ਬੈਟਰੀ ਮਿਲਦੀ ਆ ਅਤੇ ਕੁਝ ਐਕਸਟਰਾ ਅਮਾਊਂਟ ਹੁੰਦੇ ਆ। ਅਤੇ ਆਹ ਜਿਹੜਾ ਗ੍ਰਿਪ ਹੁੰਦਾ ਇਹ ਵੀ ਨਾਲ ਹੁੰਦਾ ਉਹਦੇ, ਠੀਕ ਹੈ। ਸਟੈਂਡ ਗ੍ਰਿਪ ਅਤੇ ਸਟੈਂਡ ਇਕੱਠੇ ਹੀ ਇੱਕ ਹੀ ਆ, ਠੀਕ ਹੈ। ਅਤੇ ਆਹ ਦੋ ਬੈਟਰੀਆਂ ਹੋ ਗਈਆਂ ਜੀ, ਇਹ ਵਧੀਆ ਚੀਜ਼ ਆ। ਮੰਨ ਲਓ ਇੱਕ ਬੈਟਰੀ ਮੇਰੇ ਖਿਆਲ ਮਿਨੀਮਮ ਕੱਢੋ ਯਾਰ 1.5 ਘੰਟਾ ਹੈ ਨਾ, 1.5 ਜਾਂ 2 ਘੰਟਾ ਹੈਗੇ ਆ ਇਹਦੀ ਕਪੈਸਿਟੀ।
ਤੇ ਚਲੋ ਯੂਜ਼ ਕਰਕੇ ਮੈਂ ਤੁਹਾਨੂੰ ਰਿਵਿਊ ਦੇਵਾਂਗਾ ਤੇ ਵਧੀਆ ਚੀਜ਼ ਹੈ। ਤੇ ਆ ਹੋ ਗਿਆ ਸਟਿਕੀ ਮਾਊਂਟ, ਜੇ ਤੁਸੀਂ ਹੈਲਮਟ 'ਤੇ ਜਾਂ ਫਿਰ ਗੱਡੀ ਦੇ ਕਿਤੇ ਵੀ ਸਾਈਡ 'ਤੇ ਗੱਡੀ ਦੇ ਹੈ ਨਾ, ਜਾਂ ਬਾਈਕ 'ਤੇ ਤੁਸੀਂ ਕਿਤੇ ਵੀ ਲਗਾ ਸਕਦੇ ਹੋ। ਤੇ ਇਹ ਵਧੀਆ ਚੀਜ਼ ਆ। ਤੇ ਆ ਵੀ ਨੈਕਸਟ ਮਾਊਂਟ ਹੀ ਹੋ ਗਿਆ ਤੇ ਹੈ ਨਾ। ਤੇ ਆ ਵੀ ਦੋ ਮਾਊਂਟ। ਚਲੋ ਤੇ ਲਓ ਜੀ, ਆ ਗਿਆ ਆਪਣਾ GoPro। ਤੇ ਹੁਣ ਆਪਾਂ ਬਾਹਰ ਕੱਢਦੇ ਹਾਂ ਤੇ ਲਓ ਜੀ ਮਿੱਤਰੋ, ਇੱਦਾਂ ਦਾ ਦਿਖਦਾ। ਇੰਡੀਆ ਦਾ ਮੇਰੇ ਖਿਆਲ 55,000 ਰੁਪਈਆ। ਆਪਾਂ ਨੂੰ ਖੋਲ੍ਹਦੇ ਹਾਂ। ਬੜਾ ਵਧੀਆ ਮਹਿਸੂਸ ਹੁੰਦਾ। ਤੇ ਫਾਈਨਲੀ ਆ ਗਿਆ ਆਪਣਾ GoPro। ਤੇ ਆ ਜਿਹੜਾ ਸਕਰੀਨ ਪ੍ਰੋਟੈਕਟਰ ਆ, ਇਹਨੂੰ ਆਪਾਂ ਕਰਦੇ ਹਾਂ ਰਿਮੂਵ। ਤੇ ਆ ਵੀ ਕਰ ਦਿੰਦੇ ਰਿਮੂਵ। ਤੇ ਇਹਦਾ ਜਿਹੜੇ ਪੁਰਾਣੇ ਜਿਹੜੇ GoPro ਸੀਗੇ, ਉਹਨਾਂ ਦਾ ਜਿਹੜਾ ਲੈਂਸ ਦਾ ਕਵਰ ਹੁੰਦਾ ਨਾ, ਉਹਦਾ ਇਹ ਚੇਂਜ ਨਹੀਂ ਹੁੰਦਾ ਸੀਗਾ। ਅਤੇ ਸਕਰੈਚ ਹੋਣ ਤੋਂ ਬਾਅਦ ਤੁਹਾਨੂੰ ਪੂਰੀ ਬੋਡੀ ਉਹਦੀ ਰੀਪਲੇਸ ਕਰਨੀ ਪੈਂਦੀ, ਪਰ ਇਹਨਾਂ ਨੇ ਹੁਣ ਚੇਂਜ ਕਰਤਾ। ਤੁਸੀਂ ਜੇ ਸਕਰੈਚ ਪੈ ਗਏ ਤਾਂ ਤੁਸੀਂ ਇਹਨੂੰ ਚੇਂਜ ਕਰ ਸਕਦੇ ਹੋ, ਠੀਕ ਆ। ਅਤੇ ਨਵਾਂ ਇਹਦੀ ਜਿਹੜਾ ਗਲਾਸ ਆ ਉੱਤੇ ਚੜ੍ਹਾ ਸਕਦੇ ਇਹਦੇ। ਆ ਗਈ ਇਹਦੀ ਸਕਰੀਨ, ਇਹ ਆ ਗਈ ਇਹਦੀ ਮੇਨ ਸਕਰੀਨ ਜੀ। ਅਤੇ ਇਹ ਆਪਾਂ ਕਰ ਦਿੰਦੇ ਹਾਂ ਰਿਮੂਵ ਇਹਦਾ ਕਵਰ ਵੀ। ਅਤੇ ਲਓ ਜੀ, ਆਪਣਾ GoPro ਇੱਦਾਂ ਦਾ ਦਿਖਦਾ। ਅਤੇ ਚਲੋ ਮੈਂ ਹੁਣ ਇਹਨੂੰ ਔਨ ਕਰਨ ਦੀ ਕੋਸ਼ਿਸ਼ ਕਰਦਾ, ਠੀਕ ਹੈ। ਅਤੇ ਆਪਾਂ ਚਲੋ ਇਹਦੇ 'ਚ ਬੈਟਰੀ ਪਾਉਂਦੇ ਹੁਣ। ਅਤੇ ਇੱਦਾਂ ਦਿਖਦਾ ਅੰਦਰ। ਅਤੇ ਇੱਥੇ ਤੁਹਾਡੀ USB ਲੱਗ ਜਾਣੀ ਚਾਰਜਿੰਗ ਵਾਸਤੇ, ਜਾਂ ਤੁਸੀਂ ਡਾਟਾ ਟਰਾਂਸਫਰ ਕਰਨਾ ਨਾ। ਇਹਦੀ ਇੱਕ ਫੀਚਰ ਇਹ ਵੀ ਆ, ਜੇ ਤੁਸੀਂ ਡਾਟਾ ਟਰਾਂਸਫਰ ਕਰਨਾ ਤਾਂ ਇੱਥੇ ਤੁਹਾਡੀ C ਟਾਈਪ USB ਲੱਗ ਕੇ ਸਿੱਧੀ ਮੋਬਾਈਲ 'ਚ ਤੁਸੀਂ ਟਰਾਂਸਫਰ ਕਰ ਸਕਦੇ ਹੋ ਡਾਟਾ ਆਪਦਾ। ਅਤੇ ਚਲੋ ਆਪਾਂ ਬੈਟਰੀ ਪਾ ਕੇ ਦੇਖਦੇ ਹਾਂ। ਅਤੇ ਬੈਟਰੀ ਜਦੋਂ ਪਾਉਣੀ ਤੁਸੀਂ ਦੇਖ ਲੈਂਦੇ ਜੀ GoPro ਦਾ ਲੋਗੋ, ਆ ਰਿਹਾ GoPro ਦਾ ਲੋਗੋ। ਅਤੇ ਆਹ ਇੱਕੋ ਸਾਈਡ 'ਤੇ ਹੋਣੇ ਚਾਹੀਦੇ ਦੋਨੇ ਉਧਰਲੇ ਪਾਸੇ। ਅਤੇ ਤੁਸੀਂ ਦੇਖ ਲੈਣਾ ਜੀ, ਇਹ ਆ ਚੱਕ ਪੈ ਗਈ ਬੈਟਰੀ। ਅਤੇ ਆਪਾਂ ਪਾਉਣੇ ਹੁਣ ਇਹਦੇ 'ਚ ਮੈਮਰੀ ਕਾਰਡ। ਅਤੇ ਆ ਗਿਆ ਆਪਣਾ ਮੈਮਰੀ ਕਾਰਡ। ਲਓ ਜੀ, ਇਹ ਹੋ ਗਿਆ ਆਪਣਾ ਮੈਮਰੀ ਕਾਰਡ ਕਲਿੱਕ। ਅਤੇ ਆਪਾਂ ਕਰਦੇ ਹਾਂ ਲੋਕ ਅਤੇ ਕਰਦੇ ਹਾਂ ਔਨ। ਵਾਹ, ਓ ਸੌਰੀ, ਇਹਦੀ ਸੈਟਿੰਗ ਆ ਗਈ। ਅਤੇ by using this GoPro I agree the terms and conditions ਆਪਾਂ ਜਿਹੜੀਆਂ ਹੋਣੀਆਂ ਲੀਗਲ ਰਿਕੁਆਇਰਮੈਂਟ ਹੁੰਦੀ ਆ, ਐਗਰੀ ਕਰ ਦੇਣਾ। ਅੱਗੇ ਲੋਕੇਸ਼ਨ ਔਨ ਕਰ ਦੇਣਾ। ਅਤੇ ਇੰਸਟਾਲ ਦਾ GoPro ਕੁਇਕ ਐਪ on your phone and finish the setup। ਅਤੇ ਲਓ ਜੀ, ਆਪਾਂ ਹੁਣ ਕਨੈਕਟ ਕਰਨ ਦੀ ਫੋਨ ਨਾਲ ਮੇਰੇ ਨਾਲ ਕੋਸ਼ਿਸ਼ ਕਰਦੇ ਹਾਂ। ਅਤੇ ਚਲੋ ਮੈਂ ਮੋਬਾਈਲ ਲੈ ਕੇ ਆਉਣਾ ਆਪਦਾ ਅਤੇ ਕਰਦੇ ਇਹਨੂੰ ਕਨੈਕਟ।